ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ ਮੀਡੀਆ 'ਤੇ ਦੇਵ ਸਿੱਧੂ ਜਿਹੜੇ ਹੈ ਉਹ ਇਸ ਖਬਰ ਦਾ ਪੂਰਾ ਸਹੀ ਖੁਲਾਸਾ ਕਰਨਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ NSA ਹੈ ਉਹਨੂੰ 15 ਸਾਲ ਤੱਕ ਵਧਾਇਆ ਜਾ ਰਿਹਾ ਹੈ। ਵੀਰੋ, ਕੀ ਹੈ ਸੱਚ? ਇਹ ਅਸੀਂ ਅੱਜ ਦੀ ਵੀਡੀਓ ਜਾਣਾਂਗੇ, ਸੋ ਚੱਲ ਕੇ ਵੀਡੀਓ ਦੇਖਦੇ ਹਾਂ ਅਤੇ ਇਸ ਦੇ ਬਾਰੇ ਜਾਣਦੇ ਹਾਂ। ਪੰਜਾਬੀ ਸਤਿ ਸ਼੍ਰੀ ਅਕਾਲ, ਭਾਈ ਅੰਮ੍ਰਿਤਪਾਲ ਨੂੰ ਲੈ ਕੇ ਬਹੁਤ ਵੱਡੀ ਅਪਡੇਟ ਆ ਚੁੱਕੀ ਹੈ। ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ NSA ਵਧਾਈ ਜਾ ਰਹੀ ਆ, 15 ਸਾਲੀ NSA ਵਧਾਉਣ ਦਾ ਜਿਹੜਾ ਕਿ ਪ੍ਰਾਵਧਾਨ ਖੜਾ ਕਰ ਦਿੱਤਾ, ਤਾਂ ਇਸ ਖਬਰ ਨੇ ਪੂਰੇ ਦੇਸ਼ ਦੁਨੀਆ ਦੇ ਵਿੱਚ ਮੈਂ ਕਹਿੰਦਾ ਵੀ ਹੜਕੰਪ ਮਚਾ ਦਿੱਤਾ। ਤਾਂ ਮੈਂ ਤੁਹਾਨੂੰ ਇਹਦੇ ਜਿਹੜੇ ਕਿ ਸਬੂਤ ਨੇ ਉਹ ਮੈਂ ਤੁਹਾਡੇ ਸਾਹਮਣੇ ਧਰੂਆਂ ਵੀ ਕਿਹੜੇ ਸ਼ਖਸ ਦੁਆਰਾ ਇਹ NSA ਲਗਵਾਈ ਜਾ ਰਹੀ ਹੈ। ਭਗਵੰਤ ਮਾਨ ਸਰਕਾਰ ਦੁਆਰਾ ਫਿਰ ਤੋਂ ਪਹਿਲਾਂ 1-1 ਸਾਲ ਦੀ ਜਿਹੜੀ ਕਿ NSA ਵਧਾਈ ਗਈ ਸੀ ਉਹਦਾ ਤਾਂ ਪੂਰੇ ਦੇਸ਼ ਦੁਨੀਆ ਦੇ ਵਿੱਚ ਪਹਿਲਾਂ ਹੀ ਪਤਾ ਸੀ, ਪਰ ਹੁਣ ਜਿਹੜੀ ਕਿ 15 ਸਾਲੀ, 1 ਨਹੀਂ 2 ਨਹੀਂ 15 ਸਾਲੀ, ਹਾਲਾਂਕਿ ਬਹੁਤ ਵੱਡੀ ਗੱਲ ਹੈ, 15 ਸਾਲੀ ਜਿਹੜੀ ਕਿ ਅੰਮ੍ਰਿਤਪਾਲ ਤੇ NSA ਵਧਾਉਣ ਦਾ ਜਿਹੜਾ ਕਿ ਫਰਮਾਨ ਜਾਰੀ ਕਰ ਦਿੱਤਾ, ਇਹਨੇ ਪੂਰੇ ਪੰਜਾਬ ਦੇ ਵਿੱਚ ਹੜਕੰਪ ਮਚਾ ਦਿੱਤਾ। ਤਾਂ ਮੈਂ ਤੁਹਾਡੇ ਸਾਹਮਣੇ ਜਿਹੜਾ ਕਿ ਇਹ ਸ਼ਖਸ ਹੈ ਇਹ ਕੋਈ CM ਭਗਵੰਤ ਮਾਨ ਦਾ ਜਿਹੜਾ ਕਿ ਰਿਸ਼ਤੇਦਾਰ ਦੱਸਿਆ ਜਾ ਰਿਹਾ, ਤਾਂ ਮੈਂ ਤੁਹਾਡੇ ਸਾਹਮਣੇ ਦੇ ਸਬੂਤ ਪੇਸ਼ ਕਰੂੰਗਾ ਕਿ ਉਸਨੇ ਜਿਹੜਾ ਕਿ ਇਹ ਜਾਲ ਬੁਣਿਆ ਸੀ ਤਾਂ ਉਹ ਬਹੁਤ ਹੀ ਮੈਂ ਕਹਿੰਦਾ ਵੀ ਅੰਦਰੂਣੀ ਜਾਲ ਕਹਿ ਸਕਦੇ ਆਪਾਂ, ਜਿਹੜਾ ਕਿ ਅੰਦਰੋਂ ਅੰਦਰੀ ਇਹ ਚਾਲ ਚੱਲੀ ਗਈ ਹੈ। ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਇੱਕ ਦੋਸ਼ੀ ਕਰਾਰ ਇਹ ਦਿੱਤਾ ਗਿਆ, ਜਿਹੜਾ ਕਿ ਹੁਣ ਬੀਤੇ ਦਿਨ 2 ਦਿਨ ਪਹਿਲਾਂ ਦੀ ਗੱਲ ਹੈ, ਜਿਹੜਾ ਕਿ ਉਹਨਾਂ ਨੇ ਭਗਵੰਤ ਮਾਨ ਨੇ ਪੇਸ਼ ਕੀਤੀ ਸੀ ਗੱਲ ਕੋਰਟ ਦੇ ਵਿੱਚ ਕਿ ਇਹਦੇ ਤੋਂ ਸਾਨੂੰ ਭਾਈ ਅੰਮ੍ਰਿਤਪਾਲ ਸਿੰਘ ਤੋਂ ਜਿਹੜਾ ਕਿ ਜਾਨ ਦਾ ਯਾਨੀ ਖਤਰਾ ਦੱਸਿਆ ਗਿਆ ਸੀ। ਤਾਂ ਹੁਣ ਜਿਹੜਾ ਇਹ ਸ਼ਖਸ ਹੈ ਇਹ ਕੋਈ ਕਰੀਬੀ ਹੈ ਜਿਹੜਾ ਕਿ ਭਗਵੰਤ ਮਾਨ ਦੇ ਇਹਨੇ ਕੋਈ ਐਸਾ ਜਾਲ ਬੁਣਿਆ ਸੀ ਕਿ ਜਿਹੜੇ ਦੇ ਨਾਲ 15 ਸਾਲੀ NSA ਲੱਗਣ ਜਾ ਰਹੀ ਹੈ ਭਾਈ ਅੰਮ੍ਰਿਤਪਾਲ ਸਿੰਘ ਤੇ। ਤਾਂ ਤੁਸੀਂ ਕਹੋਗੇ ਕਿਵੇਂ ਹੋ ਸਕਦਾ, ਪਰ ਮੈਂ ਤੁਹਾਡੇ ਸਾਹਮਣੇ ਜਿਹੜੇ ਕਿ ਸਬੂਤ ਨੇ ਉਹ ਮੈਂ ਰੱਖਣਾ ਚਾਹੂੰਗਾ, ਤਾਂ ਤੁਸੀਂ ਆਪ ਸੁਣੋ ਕਿ ਇਹ ਗੱਲ ਦਰਅਸਲ ਹੈ ਕੀ ਹੈ ਤੇ ਇਹਦਾ ਮਾਮਲਾ ਕਿਵੇਂ ਮਤਲਬ ਅੰਦਰੋਂ ਅੰਦਰੀ ਮਤਲਬ ਇਹ ਚਲਾਇਆ ਗਿਆ। ਸੁਣੋ, ਜਿਹੜੇ ਬੰਦੇ ਸ਼ਰਿਆਮ ਕਹੀ ਜਾਂਦੇ ਆ ਕਿ ਅਸੀਂ ਕਿਸੇ ਕੈਦਾ ਕਾਨੂੰਨ ਨੂੰ ਮੰਨਦੇ ਨੀ, ਅਸੀਂ ਇੰਡੀਅਨ ਸੰਵਿਧਾਨ ਨੂੰ ਮੰਨਦੇ ਨੀ, ਅਸੀਂ ਜੋ ਕਰਾਂਗੇ ਆਪਣੀ ਮਰਜ਼ੀ ਨਾਲ ਕਰਾਂਗੇ, ਸਾਨੂੰ ਖਾਲਸਾ ਰਾਜ ਦੀ ਸਾਨੂੰ ਖਾਲਸਾ ਦੀ ਲੋੜ ਹੈ। ਇਹ ਤਾਂ ਸ਼ਰਿਆਮ ਹੀ ਪਤਾ ਹੈ ਕਿ ISI ਦੇ ਨਾਲ ਸੰਬੰਧ ਹੈਗੇ ਆ। ਤੇ ਇੱਕ ਜਿਹੜੀ ਸਟੇਟਮੈਂਟ ਸਰਜੀਤ ਸਿੰਘ ਖਾਲਸਾ ਨੇ ਦਿੱਤੀ, ਜਿਹੜੇ ਫਰੀਦਕੋਟ ਤੋਂ MP ਨੇ, ਉਹ ਕਹਿੰਦੇ ਸਬੂਤ ਦਿਓ। ਤੁਹਾਨੂੰ ਸਬੂਤ ਕਿਉਂ ਦੇਣਗੇ ਬਈ? ਅਗਲੇ ਨੇ ਸਬੂਤ ਹਾਈਕੋਰਟ ਨੂੰ ਭੇਜ ਦਿੱਤੇ ਨੇ ਤੇ ਤੁਹਾਡੇ ਕੋਲੇ ਕੀ ਪਾਵਰ ਹੈ ਤੇ ਹਾਈਕੋਰਟ ਦੇ ਕੋਲ ਵੀ ਸਬੂਤ ਮੰਗ ਲਓ? ਹਾਈਕੋਰਟ ਨੇ ਉਹ ਸਬੂਤ ਦੇ ਕੇ ਫੈਸਲਾ ਲਿਆ, ਉਹਨੇ ਸਬੂਤ ਦੇਖ ਲਏ ਨੇ, ਪਰੂਫ ਹੋ ਗਿਆ ਕਿ ਅੰਮ੍ਰਿਤਪਾਲ ਦੇ ISI ਦੇ ਨਾਲ ਸੰਬੰਧ ਹੈਗੇ ਨੇ। ਏਦਾਂ ਕਿਸੇ ਨੂੰ ਕਹਿਣ ਦੀ ਲੋੜ ਹੀ ਨਹੀਂ, ਹਾਈਕੋਰਟ ਦੇ ਕੋਲ ਇਹ ਸਬੂਤ ਪਹੁੰਚ ਚੁੱਕੇ ਹੈ। ਤੁਹਾਨੂੰ ਕਹਿੰਦਾ ਸੁਣਵਾ, ਮੈਂ ਇੱਕ ਬੇਨਤੀ ਇਹ ਕਰਨੀ ਹੈ ਪੰਜਾਬ ਦੇ ਲੋਕਾਂ ਨੂੰ ਕਿ ਇਹਨਾਂ ਲੋਕਾਂ ਤੋਂ ਦੂਰ ਹੋ ਜਾਓ। ਅੱਤਵਾਦ ਦਾ ਦੌਰ ਇਹ ਲੋਕ ਲੈ ਕੇ ਆਏ ਸੀ ਪਹਿਲਾਂ, ਹੁਣ ਵੀ ਲਿਆਉਣ ਤੇ ਜਿੱਥੋਂ ਤੱਕ NSA ਵਧਾਉਣ ਦੀ ਗੱਲ ਹੈਗੀ ਆ, ਮੈਂ ਕਹਿੰਦਾ ਅੰਮ੍ਰਿਤਪਾਲ ਨੂੰ ਘੱਟੋ ਘੱਟ 10-15 ਸਾਲ ਜੇਲ੍ਹ ਵਿੱਚ ਰੱਖਣਾ ਚਾਹੀਦਾ। ਥੋੜਾ ਜੀ ਆਪਣੇ ਟਿਕਾਣੇ ਆਵੇ ਕਿ ਕਿੰਨਾ ਪੰਜਾਬ ਦੀ ਨੌਜਵਾਨੀ ਨੂੰ ਗੁੰਮਰਾਹ ਕੀਤਾ। ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਦੀ 10-15 ਸਾਲ ਜਿਹੜੀ ਕਿ NSA ਵਧਾਉਣ ਦੀ ਗੱਲ ਕਰ ਰਿਹਾ ਸੀ ਇਹ ਸ਼ਖਸ, ਤੁਸੀਂ ਬਹੁਤੇ ਲੋਕ ਇਹਨੂੰ ਜਾਣਦੇ ਵੀ ਹੋਵੋਗੇ, ਆਵਾਜ਼ ਸੁਣੀ ਹੈ ਤੁਸੀਂ, ਤਾਂ ਬਹੁਤੇ ਲੋਕ ਨਹੀਂ ਜਾਣਦੇ, ਪਰ ਮੈਂ ਕਹਿੰਦਾ ਵੀ ਜਿਹੜੇ ਲੋਕ ਇਹਨੂੰ ਨਹੀਂ ਜਾਣਦੇ
ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਇਹ ਸ਼ਖਸ ਆਖਿਰ ਹੈ ਕੌਣ ਹੈ। ਇਹ ਸ਼ਖਸ ਦਾ ਨਾਮ ਹੈ ਗਿਆਨੀ ਬੂਟਾ ਸਿੰਘ। ਪੰਜਾਬ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਚਰਚਾ ਵਿੱਚ ਰਹਿਣ ਵਾਲਾ ਸ਼ਖਸ, ਜਿਹੜਾ ਕਿ ਭਗਵੰਤ ਮਾਨ ਦਾ ਵਿੱਚ ਕਮੈਂਟਾਂ ਦੇ ਵਿੱਚ ਜਿਵੇਂ ਕਿ ਲੋਕ ਕਹਿ ਰਹੇ ਨੇ ਕਿ ਇਹ ਸੀਐਮ ਸਾਹਿਬ ਦਾ ਰਿਸ਼ਤੇਦਾਰ ਆ, ਤਾਂ ਆਪਾਂ ਉਹਨੂੰ ਚਲੋ ਮੰਦਾ ਚੰਗਾ ਨਹੀਂ ਬੋਲਾਂਗੇ। ਇਹ ਤੁਸੀਂ ਦੱਸਣਾ ਹੋਊਗਾ ਕਿ ਭਗਵੰਤ ਮਾਨ ਦੇ ਨਾਲ ਇਹਦਾ ਕੀ ਰਿਸ਼ਤਾ, ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ 15 ਸਾਲ ਤੱਕ ਦੀ NSA ਲਗਵਾਉਣ ਦੇ ਆਪਣੇ ਮੰਨਿਓ ਹੁਕਮ ਜਾਰੀ ਕਰ ਰਿਹਾ। ਇਹ ਹਰ ਰੋਜ਼ ਬੰਦਾ ਜਿਹੜਾ ਕਿ ਜ਼ਹਿਰ ਉਗਲ ਰਿਹਾ। ਤਾਂ ਮੈਂ ਤੁਹਾਡੇ ਅੱਗੇ ਇਹ ਜਿਹੜੀ ਅਪਡੇਟ ਰੱਖੀ ਹੈ, ਇਹ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਜਿਹੜਾ ਕਿ ਅੰਦਰੋਂ ਅੰਦਰੀ ਜਾਲ ਬੁਣਿਆ ਜਾ ਰਿਹਾ। ਪਹਿਲਾਂ ਤਾਂ ਸੀਐਮ ਸਾਹਿਬ ਖੁਦ ਝੂਠੇ ਪਏ ਨੇ ਕੋਰਟ ਦੇ ਵਿੱਚ, ਉਹਨਾਂ ਨੇ ਤੁਹਾਡੇ ਸਾਹਮਣੇ ਕਿਹਾ, ਪੂਰੇ ਪੰਜਾਬ ਦੇ ਲੋਕਾਂ ਨੂੰ ਪਤਾ ਇਸ ਗੱਲ ਦਾ ਕਿ ਜਦੋਂ ਉਹਨੇ ਇਹ ਗੱਲ ਕਹੀ ਸੀ ਕਿ ਪੰਜਾਬ ਦੀ ਅਮਨ ਸ਼ਾਂਤੀ ਲਈ ਤੇ ਪੰਜਾਬ ਦੇ ਲੋਕਾਂ ਲਈ ਭਾਈ ਅੰਮ੍ਰਿਤਪਾਲ ਸਿੰਘ ਖਤਰਾ, ਇਸ ਕਰਕੇ ਅਸੀਂ ਉਹਦੇ ਤੇ NSA ਲਾਇਆ, ਤਾਂ ਦੂਜੀ ਗੱਲ ਉਹਦਾ ਝੂਠ ਕਿਵੇਂ ਸਾਹਮਣੇ ਆਇਆ? ਉਹ ਦੁਬਾਰਾ ਤੋਂ ਇਹਨਾਂ ਨੇ ਫਿਰ ਤੋਂ ਮਤਲਬ ਆਪਦਾ ਕੋਰਟ ਦੇ ਵਿੱਚ ਜਿਹੜੀ ਕਿ ਵੀਡੀਓ ਪੇਸ਼ ਕੀਤੀ ਹੈ, ਜਿਹੜੀ ਕਿ ਬਹੁਤ ਹੀ ਹਾਲਾਂਕਿ ਪੁਰਾਣੀ ਆ, ਇੱਕ ਥਾਣੇ ਦੇ ਵਿੱਚ ਦੀ ਆ, ਪਰ ਉਹ ਬੰਦੇ ਨੇ ਦੁਬਾਰਾ ਕਿਹਾ ਕਿ ਮੈਨੂੰ ਇਸ ਦੀ ਜਾਨ, ਮੇਰੀ ਜਾਨ ਨੂੰ ਭਾਈ ਅੰਮ੍ਰਿਤਪਾਲ ਸਿੰਘ ਤੋਂ ਖਤਰਾ। ਤਾਂ ਦੇਖੋ ਸੀਐਮ ਸਾਹਿਬ ਨੇ ਕਿੱਡਾ ਵੱਡਾ ਝੂਠ ਮਾਰਿਆ ਸੀ ਕੋਰਟ ਦੇ ਵਿੱਚ। ਤਾਂ ਹੁਣ ਇਹ ਜਿਹੜਾ ਬੂਟਾ ਹੈਗਾ, ਗਿਆਨੀ ਬੂਟਾ ਸਿੰਘ, ਇਹ ਦੁਨੀਆ ਕਹਿ ਰਹੀ ਹੈ, ਮੈਂ ਨਹੀਂ ਕਹਿੰਦਾ, ਕਿ ਸੀਐਮ ਸਾਹਿਬ ਦਾ ਜਿਹੜਾ ਕਿ ਰਿਸ਼ਤੇਦਾਰ ਦੱਸਿਆ ਜਾ ਰਿਹਾ ਅੰਦਰੋਂ ਅੰਦਰੀ, ਜਿਹੜਾ ਕਿ ਜਾਲ ਬੁਣ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਤੇ। ਤਾਂ ਦੇਖਣ ਵਾਲੀ ਗੱਲ ਹੈ, ਪੰਜਾਬ ਦੇ ਗਿਆਨੀ ਬੰਦੇ ਹੋ ਕੇ ਸਿੰਘ ਨਾਮ ਲੱਗਦੇ ਹੋਣ ਪਿੱਛੇ, ਤੇ ਭਾਈ ਅੰਮ੍ਰਿਤਪਾਲ ਵਰਗੇ ਸਿੰਘਾਂ ਦੀਆਂ ਜਿਹੜੀਆਂ ਕਿ ਲੱਤਾਂ ਖਿੱਚੀਆਂ ਜਾ ਰਹੀਆਂ ਨੇ, ਉਹਨਾਂ ਉੱਤੇ ਦੋਸ਼ ਲਾਏ ਜਾ ਰਹੇ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ, ਜਨਤਾ ਨੂੰ ਮੈਸੇਜ ਦਿੱਤਾ ਜਾ ਰਿਹਾ ਵੀ ਇਹਨਾਂ ਲੋਕਾਂ ਦੇ ਮਗਰ ਤੁਸੀਂ ਨਾ ਲੱਗੋ, ਇਹ ਮਾਹੌਲ ਖਰਾਬ ਕਰਨੀਏ। ਹੁਣ ਤੁਸੀਂ ਇਹ ਦੱਸਣਾ ਹੈ ਪੰਜਾਬੀਓ ਕਿ ਇਹ ਬੰਦੇ ਆ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜੀ ਅੰਦਰੋਂ ਅੰਦਰੀ ਮੁਹਿੰਮ ਚਲਾ ਰਹੇ ਨੇ, ਕਿ ਇਹਨਾਂ ਬੰਦਿਆਂ ਨੂੰ ਸਰਕਾਰ ਪੈਸਾ ਦੇ ਰਹੀ ਆ, ਕਿ ਸਰਕਾਰ ਦੇ ਇਹ ਖਰੀਦੇ ਹੋਏ ਉਹ ਲੋਕ ਨੇ ਜਿਹੜੇ ਅੰਦਰੋਂ ਅੰਦਰੀ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਸਿੰਘਾਂ ਉੱਤੇ ਏਜੰਡਾ ਚਲਾਉਣ ਦਾ ਕੰਮ ਕਰਦੇ ਨੇ? ਤਾਂ ਮੈਂ ਤੁਹਾਡੇ ਅੱਗੇ ਫੈਸਲਾ ਜਿਹੜਾ ਸੀਗਾ ਇਹ ਸਾਰਾ ਤੁਹਾਡੇ ਅੱਗੇ ਧਰੂੰਗਾ, ਕਿ ਜਿਹੜੀ ਪ੍ਰਕਿਰਿਆ ਤੁਸੀਂ ਕਮੈਂਟਾਂ ਦੇ ਵਿੱਚ ਇਹ ਸ਼ਖਸ ਬਾਰੇ ਜ਼ਰੂਰ ਦੇਣੀ ਹੋਊਗੀ, ਕਿ ਜਿਹੜਾ ਇਹ ਬੰਦਾ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਹਰ ਰੋਜ਼ ਏਜੰਡਾ ਚਲਾਉਣ ਦੀ ਮੁਹਿੰਮ ਇਹਨੇ ਚਲਾਈ ਹੋਈ ਹੈ ਬਹੁਤ ਜ਼ਿਆਦਾ। ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਖਿਲਾਫ ਵੀ ਕਈ ਵਾਰ ਤੁਸੀਂ ਦੇਖਿਆ ਹੋਣਾ, ਵੈਸੇ ਬਹੁਤੇ ਲੋਕ ਨਹੀਂ ਵੀ ਜਾਣਦੇ ਹੁੰਦੇ। ਤਾਂ ਮੈਂ ਦੱਸਣਾ ਚਾਹੁੰਦਾ ਵੀ ਇਹ ਗਿਆਨੀ ਬੂਟਾ ਸਿੰਘ ਜਿਹੜਾ ਕਿ ਅੰਦਰੋਂ ਅੰਦਰੀ ਸਾਜ਼ਿਸ਼ਾਂ ਘੜਦਾ ਭਾਈ ਅੰਮ੍ਰਿਤਪਾਲ ਸਿੰਘ ਦੇ ਸਿੱਖੀ ਦੇ ਖਿਲਾਫ ਏਜੰਡਾ ਚਲਾਉਂਦਾ, ਉਹ ਕਹਿੰਦਾ ਵੀ ਗਿਆਨ ਆ ਜਿਹੜਾ ਉਹ ਮੇਰੇ ਕੋਲ ਆ ਤੇ ਮੇਰੇ ਕੋਲੋਂ ਲਓ, ਤੇ ਸਾਡੇ ਪੰਜਾਬ ਦੀ ਜਨਤਾ ਨੂੰ ਖੁਦ ਗੁੰਮਰਾਹ ਕਰ ਰਿਹਾ ਤੇ ਕਹਿ ਰਿਹਾ ਸਿੰਘਾਂ ਨੂੰ ਤੇ ਸੰਤਾਂ ਨੂੰ ਕਿ ਇਹ ਗੁੰਮਰਾਹ ਕਰਦੇ ਨੇ। ਤੁਸੀਂ ਇਹ ਦੱਸੋ ਵੀ ਜਿਹੜਾ ਸ਼ਹੀਦੀ ਪਾਉਣ ਵਾਲਾ ਸ਼ਖਸ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਨੂੰ ਵੀ ਇਹ ਬੰਦੇ ਨੇ ਚੋਰ ਕਿਹਾ, ਤਾਂ ਤੁਸੀਂ ਕਹੋਗੇ ਝੂਠ ਆ। ਮੈਂ ਪਹਿਲਾਂ ਵੀ ਆਪਣੇ ਚੈਨਲ ਉੱਤੇ ਇਹਨਾਂ ਚੀਜ਼ਾਂ ਨੂੰ ਪੇਸ਼ ਕਰ ਚੁੱਕਿਆ, ਜਿਹੜੀਆਂ ਕਿ ਹਾਲਾਂਕਿ 1-1.5 ਮਹੀਨਾ ਪੁਰਾਣੀਆਂ ਗੱਲਾਂ ਨੇ, ਉਹ ਆਪਣੇ ਚੈਨਲ ਤੇ ਤੁਹਾਨੂੰ ਮਿਲ ਵੀ ਜਾਣਗੀਆਂ। ਪਰ ਤੁਸੀਂ ਇਹ ਦੱਸੋ ਸਾਡੇ ਪੰਜਾਬ ਦੇ ਸਿੱਖੀ ਦੇ ਵਿੱਚ ਆ ਕੇ, ਬਾਣੇ ਦੇ ਵਿੱਚ ਆ ਕੇ ਜਿਹੜੇ ਲੋਕ ਸਿੰਘਾਂ ਤੇ ਸਿੱਖਾਂ ਦੀਆਂ ਲੱਤਾਂ ਖਿੱਚਦੇ ਨੇ, ਆਪਣੀ ਮੁਹਿੰਮ ਤੇਜ਼ ਕਰ ਰੱਖੀ ਇਹਨਾਂ ਲੋਕਾਂ ਨੇ ਏਜੰਡਾ ਚਲਾਉਣ ਦੀ,
ਕਿ ਅੰਮ੍ਰਿਤਪਾਲ ਦੇ ਖਿਲਾਫ ਏਜੰਡਾ ਚਲਾਉਣਾ ਸਰਕਾਰਾਂ ਤੋਂ ਪੈਸਾ ਲੈ ਕੇ ਹੀ ਚਲਾ ਸਕਦੇ ਨੇ। ਮੈਂ ਸਾਫ ਸਾਫ ਕਹੂੰਗਾ ਕਿ ਸਰਕਾਰਾਂ ਦੇ ਲੋਕ ਨੇ, ਪਰ ਹੁਣ ਜਿਹੜੀ ਤੁਹਾਡੀ ਪ੍ਰਕਿਰਿਆ ਇੱਕ ਮਿੰਟਾਂ ਦੇ ਵਿੱਚ ਤੁਸੀਂ ਇਹ ਦੱਸਣੀ ਆ ਕਿ ਇਹ ਸ਼ਖਸ ਨੂੰ ਇਹਨਾਂ ਗੱਲਾਂ ਬਾਤਾਂ ਦਾ ਕੀ ਮਿਲ ਰਿਹਾ ਜਿਹੜਾ ਕਿ ਇਹਨੇ ਸਿੱਖਾਂ ਦੇ ਖਿਲਾਫ ਏਜੰਡਾ ਚਲਾਉਣ ਦਾ ਵੱਡੇ ਪੱਧਰ ਤੇ ਯਾਨੀ ਇਹਨੇ ਇੱਕ ਬੀੜਾ ਖੜਾ ਕੀਤਾ ਸਾਡੇ ਪੰਜਾਬ ਦੀ ਨੌਜਵਾਨੀ ਨੂੰ ਉਲਟ ਦਿਸ਼ਾ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹ ਕਹਿੰਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਯਾਨੀ ਲੋਕਾਂ ਦੇ ਵਿੱਚ ਮਾਹੌਲ ਖਰਾਬ ਕਰਨ ਦਾ ਜਿਹੜਾ ਕੰਮ ਕਰਦਾ ਸੀ ਤੇ ਵਿੱਚ ਆਪਣੇ ਪੰਜਾਬ ਦੇ ਲੋਕਾਂ ਨੇ ਜਿਨ੍ਹਾਂ ਨੇ ਜਿਤਾਇਆ ਤਾਂ ਉਹਨਾਂ ਦਾ ਮੰਨਣਾ ਇਹ ਵੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਸਿੱਖੀ ਦੇ ਝੰਡੇ ਥੱਲੇ ਕਰਦਾ ਸੀ ਲੋਕਾਂ ਨੂੰ ਤੇ ਨਸ਼ਿਆਂ ਦੇ ਵਿਰੁੱਧ ਉਹਦੀ ਮੁਹਿੰਮ ਸੀ, ਨਸ਼ਿਆਂ ਤੋਂ ਲੋਕਾਂ ਦੇ ਪੁੱਤਾਂ ਨੂੰ ਦੂਰ ਕਰਦਾ ਸੀ ਤੇ ਸਿੱਖੀ ਦੇ ਝੰਡੇ ਥੱਲੇ ਕਰਦਾ ਸੀ। ਹੁਣ ਤੁਹਾਡੀ ਜਿਹੜੀ ਪ੍ਰਕਿਰਿਆ ਹੋਊਗੀ ਇਹ ਤੁਸੀਂ ਕਮੈਂਟਾਂ ਦੇ ਵਿੱਚ ਦੇਣੀ ਹੈ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਪੰਜਾਬ ਦੇ ਪ੍ਰਤੀ ਆਪਣੇ ਲੋਕਾਂ ਦੇ ਪ੍ਰਤੀ ਪਾਵਾਂਗੇ ਉਹ ਤੁਹਾਡੇ ਤੱਕ ਪਹੁੰਚਦਾ ਰਹੂਗਾ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ, ਧੰਨਵਾਦ। ਵੀਰੋ ਦੇਵਾ ਸਿੱਧੂ ਨੇ ਜਿਹੜੀ ਵੀਡੀਓ ਪਾਈ ਹੈ ਇਹ ਬੂਟਾ ਸਿੰਘ ਦੀ ਹੈ, $1 ਜਿਹੜੇ ਹੈ ਸਿੰਘ ਹੈ ਉਹਦੀ ਵੀਡੀਓ ਹੈ। ਅਤੇ ਵੀਰੋ ਇਹ ਬੰਦਾ ਦਾ ਕੰਮ ਹੀ ਵੀਰੋ ਇਹ ਹੈ ਕਿ ਸਿਰਫ ਔਰ ਸਿਰਫ ਜਿਸ ਤਰ੍ਹਾਂ ਸੰਤ ਜਰਨੈਲ ਭਿੰਡਰਾਂਵਾਲੇ, ਅੰਮ੍ਰਿਤਪਾਲ ਸਿੰਘ, ਫਿਰ ਜਿਹੜੇ ਵੀ ਸਿੱਖੀ ਦੇ ਬਾਰੇ ਗੱਲ ਕਰਦੇ ਹੈ, ਜਿਹੜੇ ਵੀ ਸਿੱਖੀ ਦੇ ਯੋਧਾ ਵੈ, ਉਹਨਾਂ ਦੇ ਟਿੱਪਣੀ ਕਰਦਾ ਵੈ ਕਿ ਇਹ ਬੰਦੇ ਦਾ ਮਕਸਦ ਹੁੰਦਾ ਸਿਰਫ ਡੀਮੋਟੀਵੇਟ ਕਰਨਾ। ਇਹ ਵੀਰੋ ਕੰਗਣਾ ਵਰਗਾ ਬੰਦਾ ਹੈਗਾ ਜੀ, ਜਿਹਨੇ ਪਹਿਲੇ ਵੀ ਸੰਤ ਜਰਨੈਲ ਭਿੰਡਰਾਂਵਾਲੇ ਨੂੰ ਕਹਿੰਦਾ ਵੈ ਕਿ ਇਹ ਸੰਤ ਜਰਨੈਲ ਭਿੰਡਰਾਂਵਾਲੇ ਨੇ ਆਤੰਕਵਾਦੀ ਸੀ, ਇਹਨੇ ਸਿੱਖਾਂ ਦਾ ਕਾਨ ਕਰਵਾਇਆ। ਅਤੇ ਹੁਣ ਅੰਮ੍ਰਿਤਪਾਲ ਸਿੰਘ ਦੇ ਬਾਰੇ ਵੀ ਸੇਮ ਇਹੀ ਸ਼ਬਦਾਵਲੀ ਇਸਤੇਮਾਲ ਕਰਦਾ ਵੈ। ਅਤੇ ਵੀਰੋ ਬਰਹਾਲ ਅੰਮ੍ਰਿਤਪਾਲ ਸਿੰਘ ਮੇਰਾ ਮੰਨਣਾ ਵੈ ਕਿ ਬਹੁਤ ਜਲਦੀ ਬਾਹਰ ਆਉਣ ਵਾਲਾ ਵੈ, ਕਿਉਂਕਿ ਜਿਹੜੇ ਹਾਈ ਕੋਰਟ ਨੂੰ ਉਹਨਾਂ ਨੇ ਸਬੂਤ ਦਿੱਤੇ ਹੈ ਉਹ ਸਬੂਤ ਨਾ ਕਾਫੀ ਹੈ, ਉਹ ਸਬੂਤ ਇੰਨੇ ਜ਼ਿਆਦਾ ਨਹੀਂ ਹੈ ਕਿ ਅੰਮ੍ਰਿਤਪਾਲ ਸਿੰਘ ਦੀ NSA ਹੋਰ ਦਈ ਜਾਵੇ। ਵੀਰੋ ਕਹਿਣ ਨੂੰ ਜੋ ਕੋਈ ਮਰਜ਼ੀ ਕਹਿੰਦਾ ਰਵੇ, ਕਿਸੇ ਨੂੰ ਰੋਕਿਆ ਤਾਂ ਨਹੀਂ ਜਾ ਸਕਦਾ। ਬਰਹਾਲ ਅੰਮ੍ਰਿਤਪਾਲ ਸਿੰਘ ਬਹੁਤ ਜਲਦੀ ਛੁੱਟ ਕੇ ਆ ਜਾਣਗੇ। ਅਤੇ ਵੀਰੋ ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਆਪਣੇ ਆਪ ਦਾ ਹੱਲ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾ ਹਾਫਿਜ਼।